ਸਤਿ ਸ਼੍ਰੀ ਅਕਾਲ, ਮੈਂ ਬੈਰੀਆਟ੍ਰਿਕ ਕੋਆਰਡੀਨੇਟਰ ਜੰਮੂ ਹਸਪੀਟਲ ਜਲੰਧਰ ਤੋਂ। ਅਸਾਨਾ ਸਾਡੇ ਪੇਸ਼ੈਂਟ ਹੈ ਮਿਸਟਰ ਨਿਰਮਲ ਅਟਵਾਲ, ਜਿਨ੍ਹਾਂ ਤੋਂ 7 ਦਿਨ ਪਹਿਲਾਂ ਮੇਰੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਾਈ ਹੈ। ਅੱਜ ਅਸੀਂ ਇਹਨਾਂ ਦਾ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ, ਇਹਨਾਂ ਨੂੰ ਕਿੱਦਾਂ ਦਾ ਫੀਲ ਹੋ ਰਿਹਾ 7 ਦਿਨਾਂ ਬਾਅਦ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਤਾਂ ਤੁਹਾਡੀ ਏਜ ਕੀ ਹੈਗੀ ਹੈ, ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ? ਮੈਂ ਕੈਨੇਡਾ ਦਾ ਰਹਿਣ ਵਾਲਾ ਡੈਲਟਾ ਦਾ ਐਂਡ ਮੇਰੀ ਏਜ ਹੈ 55 ਈਅਰ ਓਲਡ। ਓਕੇ ਜੀ, ਤੁਸੀਂ 7 ਦਿਨ ਪਹਿਲਾਂ ਸਾਡੇ ਤੋਂ ਮੇਰੀ ਗੈਸਟ੍ਰਿਕ ਬਾਈਪਾਸ ਸਰਜਰੀ ਕਰਾਈ, ਤੁਹਾਨੂੰ ਕੀ ਪ੍ਰੋਬਲਮਸ ਆ ਰਹੀਆਂ ਸੀਗੀਆਂ ਔਰ ਤੁਹਾਡਾ ਕਿੰਨਾ weight ਸੀਗਾ ਉਸ ਟਾਈਮ? ਮੇਰੀ ਵੱਡੀ ਪ੍ਰੋਬਲਮ ਮੇਰਾ ਓਵਰਵੇਟ ਸੀ। ਮੈਂ ਮੋਸਟ ਜਿੱਥੇ ਮੇਰਾ ਸਰਜਰੀ ਹੋਈ ਤਾਂ 154 ਕਿਲੋ ਜੀ। ਐਂਡ ਮੇਰੀ ਪ੍ਰੋਬਲਮ ਹਰਨੀਆ ਦੀ ਸੀ, ਸਨੋਰਿੰਗ ਦੀ ਸੀ, ਸਲੀਪ ਆਪਨੀਆ ਸੀ। ਸੋ ਦੈਟਸ ਵਾਈ ਆਈ ਚੂਜ਼ ਟੂ ਸਰਜਰੀ ਕਰਾਉਣ ਵਾਸਤੇ ਚੂਜ਼ ਕੀਤਾ। ਠੀਕ ਹੈ ਜੀ, ਤੁਹਾਨੂੰ ਹੁਣ 7 ਦਿਨਾਂ ਬਾਅਦ ਕਿੱਦਾਂ ਦਾ ਫੀਲ ਹੋ ਰਿਹਾ ਹੈ? ਕਿੰਨਾ weight reduce ਕਰ ਲਿਆ ਤੁਸੀਂ? 6 ਕਿਲੋ ਭਾਰ ਮੇਰਾ ਘੱਟ ਚੁੱਕਾ ਸਭ ਤਰ੍ਹਾਂ ਐਂਡ ਆਈ ਹੋਪ keep on going like this and Definitely. better feel ਹੋ ਰਿਹਾ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ ਇਹਨਾਂ 7 ਦਿਨਾਂ ਦੇ ਵਿੱਚ? ਨਹੀਂ ਜੀ, ਕੋਈ ਮੈਨੂੰ ਪ੍ਰੋਬਲਮ ਨਹੀਂ ਆਈ। ਸਰਜਰੀ ਬੜੀ ਈਜ਼ੀ ਸੀਗੀ ਐਂਡ ਨੋ ਪ੍ਰੋਬਲਮ ਐਟ ਆਲ। ਕਾਫੀ ਸਾਰੇ ਲੋਕੀ ਡਰਦੇ ਆ ਸਰਜਰੀ ਨਾਲ, ਤੇ ਇੱਕ ਛੋਟਾ ਜਿਹਾ ਮੈਸੇਜ ਦਿਓ, ਸਰਜਰੀ ਕਰਵਾਉਣਾ ਇੱਕ ਵਧੀਆ ਡਿਸੀਜਨ ਹੈਗਾ ਕਿ ਨਹੀਂ? ਮੈਂ ਇਹ ਕਹੂੰਗਾ ਕਿ ਵਧੀਆ, ਜਿਹੜੇ ਬੰਦੇ ਨੂੰ ਪ੍ਰੋਬਲਮ ਹੈ ਉਹਦੇ ਵਾਸਤੇ ਤਾਂ ਬਹੁਤ ਵਧੀਆ ਡਿਸੀਜਨ ਹੈ। ਮੈਂ 3 ਸਾਲ ਲੇਟ ਹੋ ਚੁੱਕਾ, ਪਰ ਲੇਟ ਆਏ ਦਰੁਸਤ ਆਏ। ਮੈਨੂੰ 3 ਸਾਲ ਪਹਿਲਾਂ ਕਰਾ ਲੈਣੀ ਚਾਹੀਦੀ ਸੀ, ਪਰ ਮੈਂ ਰეკਮੈਂਡ ਕਰੂੰਗਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਵੇਟ ਦੀ ਜਾਂ ਉਹਨੂੰ ਕਰਾਉਣੀ ਚਾਹੀਦੀ ਹੈ। ਠੀਕ ਹੈ ਜੀ। ਕਾਫੀ ਸਾਰੇ ਲੋਕੀ ਆਪਰੇਸ਼ਨ ਤੋਂ ਪਹਿਲਾਂ ਚਾਹੁੰਦੇ ਆ, ਜਿਨ੍ਹਾਂ ਨੇ ਆਪਰੇਟ ਕਰਾਇਆ ਸੀ, ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਈਏ। ਅਗਰ ਤੁਹਾਨੂੰ ਕੋਈ ਫੋਨ ਕਰਨਾ ਚਾਹੇ ਤਾਂ ਕਰ ਸਕਦਾ ਹੈ? ਹਾਂਜੀ, ਕਰ ਸਕਦਾ ਜੀ। ਮੇਰਾ ਨੰਬਰ ਹੈ 7788981897। ਤੇਰਾ ਜੰਮੂ ਹਸਪੀਟਲ ਨਾਲ, ਇੱਥੇ ਸਟਾਫ ਨਾਲ, ਡਾਕਟਰ ਸਾਹਿਬ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਤੁਹਾਨੂੰ ਬਹੁਤ ਹੀ ਕੋਈ ਵਧੀਆ problem? ਐਕਸਪੀਰੀਅੰਸ ਰਿਹਾ ਜੀ। ਸਟਾਫ ਦੇ ਨਾਲ ਵੀ, ਡਾਕਟਰ ਸਾਹਿਬ ਨਾਲ ਵੀ, ਮੈਨੂੰ ਤੁਹਾਡੇ ਨਾਲ ਵੀ ਜਿਵੇਂ ਬਹੁਤ ਲਾਈਕ ਕਿੱਦਾਂ ਲੱਗਦਾ ਕਿ ਅਸੀਂ ਫੈਮਿਲੀ ਨਾਲ ਹੀ ਗੱਲਬਾਤ ਕਰ ਰਹੇ ਹਾਂ। ਤਾਂ ਕੋਈ ਇੱਦਾਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਚਲੋ ਠੀਕ ਹੈ ਜੀ। ਅੱਜ ਤੋਂ ਆਪਾਂ ਤੁਹਾਡੇ ਮਲਟੀਵਿਟਾਮਿਨ ਸਟਾਰਟ ਕੀਤੇ ਹਨ। ਤੁਹਾਡੀ ਨਾਰਮਲ ਡਾਈਟ ਤੋਂ ਤੁਸੀਂ ਉਹਨਾਂ ਨੂੰ ਮਲਟੀਵਿਟਾਮਿਨਸ ਐਂਡ ਚੰਗੀ ਪ੍ਰੋਟੀਨ ਵਾਲੀ ਡਾਈਟ ਲੈਣੀ ਹੈ, ਜਿਹਦੇ ਵਿੱਚ Thank ਤੁਸੀਂ you ਨੋਨ very much. ਵੈਜੀਟੇਰੀਅਨ ਸਟਫ। ਚਲੋ, ਥੈਂਕ ਯੂ ਸੋ ਮਚ ਤੁਹਾਡਾ ਐਕਸਪੀਰੀਅੰਸ ਸ਼ੇਅਰ ਕਰਨ ਲਈ, ਐਂਡ ਆਲ ਦ ਬੈਸਟ।